वाहेगुरु। वाहेगुरु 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 वाहे। लोगों दी दुआवां सदका इन्ना प्यार मिलिया, सब ने इन्ना साथ दिता। दोबारा जिहड़ी ये जिंदगी शुरुआत हुई है, जिंदगी दी शुरुआत लई एक चैनल लॉन्च किया अपना, जो चैनल दी शुरुआत भी है इंद्रजीत निकू दे नाम ते ही है। सो मेरा मकसद सी कि महाराज तो पहला आशीर्वाद लेके फिर आपां जिहड़े काम शुरू करिए। जी, जी। एक जिहड़ी मोरिंडा दे विच बेइज्जती दी घटना होई है, उहदे बारे की कहना? इह तां जिथे भी इदां दी घटनावां होणगीआं मनभागीआं ने, तां पता नहीं जिहड़े इदां दे लोक ने उहनां नूं सजावां क्यों नहीं मिलदीआं, जां कौन लोग ने जिहड़े इह धर्मां दे विच आ के साडे लोगां दे विच आ के फर्क पाउणा चाहुंदे ने, क्योंकि गुरु साहब ने हरिमंदर साहब के चारों द्वार इसे चीज़ का प्रतीक बनाए ने कि इत्थे सारे धर्मां दा सांझा ये स्थान है, ये हरी दा मंदर है। इहनूं चाहे हिंदू आ के अपना कहो कि ये हरी दा मंदर है, चाहे सिख कहो चाहे मुसलमान कहो, सारयां लई ये सांझा बनाया सी। फिर भी ये पता नहीं किहड़े लोग ने जिहड़े ये समझदे ने कि ऐदां दीआं बेअदबियां करके असीं अपने धर्म नूं शायद ज़्यादा वड्डा कर लाँगे, करके तुसीं अपने धर्म नूं वड्डा नहीं कर सकते, कदे भी किसी की बुराई करके तुसीं अपने आप नूं वड्डा नहीं कर सकते। तो तुहानूं गुरु साहब कहिंदे ने कि जिहड़े लोग अपने धर्म का सत्कार करते हैं तो उहदे नाल बाकी सारे धर्मां का भी सत्कार करते हैं, वह सब तो उच्चे लोग ने। जिहड़े ये कहिंदे कि साडा ही धर्म सब तो उच्चा है, वह लोग कदे उच्चे नहीं हो सकते। इहदा मतलब उहदे लई तां हुण की वर्ड ने, उहदे लई तां इही है कि इन्नी मनभागी घटना क्यों हो रही है बार बार, जदों पहलां इन्नियां चीज़ां हो चुकियां ने, असीं सारे ध्यान भी रखते हैं, फिर ये कौन लोग ने, इन्हां नूं नत क्यों नहीं पै रही? ये सरकारां ते डिपेंड है, क्योंकि सरकारां चाहुण ते कुछ भी हो सकदा। धर्मां दे नां ते वंडियां पाउण लई कोशिश कीती जा रही, पंजाब नूं की कहना चाहुंदे? ये पंजाब कदे वंडिया जाणा नहीं, क्योंकि पंजाब दी खूबसूरती है इत्थे हर वर्ग दे हर धर्म दे लोग रहिंदे ने। सो जिथे हर धर्म दे लोग रहिंदे होण, जिथे उहनां च आपसी प्यार होवे, उत्थे कदे वंडियां पै ही नहीं सकदियां। उत्थे सिर्फ ठल पाउण दी लोड़ है सिर्फ इन्हां लोकां नूं जिहड़े किसी भी धर्म दे नहीं हैगे, किसी भी मजहब दे नहीं हैगे। इन्हां दा काम सिर्फ लोकां नूं गुमराह करना, अशांति फैलाउणी, इदां दे काम कर्म करना। ਤੁਸੀਂ ਰਾਜਨੀਤੀ 'ਚ ਕਿਉਂ ਨਹੀਂ ਆਉਂਦੇ? ਕਿਉਂਕਿ ਲੋਕ ਪੰਜਾਬ 'ਚ ਬਹੁਤ ਤੁਹਾਨੂੰ ਪਿਆਰ ਕਰਦੇ। ਮੈਨੂੰ ਇਹ ਲੱਗਦਾ ਕਿ ਆਰਟਿਸਟ ਬੰਦਾ ਆਪਣੀ ਲਾਈਨ ਦੇ ਵਿੱਚ ਵੈਸੇ ਹੀ ਰਾਜਾ ਹੁੰਦਾ, ਦੁਬਾਰਾ ਫਿਰ ਨਵੇਂ ਸਿਰ ਤੋਂ ਉਹ ਸ਼ੁਰੂਆਤ ਕਰਨੀ ਮੈਨੂੰ ਲੱਗਦਾ ਬਹੁਤ ਔਖੀ ਹੈ ਸਾਡੇ ਲੋਕਾਂ ਲਈ। ਸਾਡੇ ਲੋਕਾਂ ਲਈ ਵਾਹਿਗੁਰੂ ਨੇ ਇੱਕ ਬਹੁਤ ਅੱਛਾ ਪਲੇਟਫਾਰਮ ਬਣਾਇਆ। ਮੈਨੂੰ ਇਹ ਲੱਗਦਾ ਕਿ ਕਲਾ ਉਹ ਚੀਜ਼ ਹੈ ਜੇ ਕਲਾ ਦੇ ਨਾਲ, ਕਿਉਂਕਿ ਗੁਰੂ ਸਾਹਿਬ ਨੇ ਧਿਆਨ ਨਾਲ ਸੋਚਿਓ ਕਦੇ, ਪੂਰਾ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਜਿੰਨੀ ਵੀ ਹੈ ਰਾਗਾਂ ਦੇ ਵਿੱਚ ਰਚੀ ਹੈ। ਉਹਦਾ ਕਾਰਨ ਕੀ, ਉਹਦਾ ਮਤਲਬ ਕੀ, ਗੁਰੂ ਸਾਹਿਬ ਨੇ ਕੀ ਸਮਝਾਉਣਾ ਕਰਨਾ ਕੀਤਾ ਕਿ ਗੁਰਬਾਣੀ ਨੂੰ ਜੇ ਤੁਸੀਂ ਗਾ ਕੇ ਵਾਹਿਗੁਰੂ ਨੂੰ ਯਾਦ ਕਰਦੇ ਹੋ, ਵਾਹਿਗੁਰੂ ਨੂੰ ਛੇਤੀ ਪਾ ਸਕਦੇ ਹੋ। ਸੋ ਮੈਨੂੰ ਲੱਗਦਾ ਜਿਹੜਾ ਕਲਾ ਦਾ ਖੇਤਰ ਹੈ ਇਹ ਰੱਬ ਨਾਲ ਜੁੜਿਆ, ਵਾਹਿਗੁਰੂ ਦੇ ਘਰ ਨਾਲ ਜੁੜਿਆ ਹੋਇਆ। ਸੋ ਰਾਜਨੀਤੀ ਦਾ ਪਲਾਨ ਨਹੀਂ, ਰਾਜਨੀਤੀ ਇਹਦੇ ਨੇੜੇ ਤੇੜੇ ਵੀ ਆਉਂਦੀ ਹੈ। ਗੁਰਬਾਣੀ ਦੇ ਦੋ ਸ਼ਬਦ ਤੁਸੀਂ तू मेरा पिता, तू है मेरा माता, तू मेरा बंदप, तू मेरा प्राता, तू मेरा पिता, तू है मेरा माता, तू मेरा बंदप, तू मेरा प्राता। ਹੁਣ ਫਿਲਮਾਂ ਆਉਣਗੀਆਂ ਬਹੁਤ ਸਾਰੀਆਂ, ਕਿਉਂਕਿ ਆਪਣੇ ਖੇਤਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਕਰਨੀਆਂ ਜੋ ਪੋਸੀਬਲ ਹੈਗੀਆਂ। ਸਭ ਤੋਂ ਪਹਿਲਾਂ ਬਹੁਤ ਸਾਰੇ ਗਾਣੇ ਅੱਜ ਗੁਰੂ ਸਾਹਿਬ ਤੋਂ ਜਿਹੜੀ ਆਸ਼ੀਰਵਾਦ ਲੈ ਕੇ ਸ਼ੁਰੂਆਤ ਕਰਨ ਲੱਗਿਆ। ਕਹਿੰਦਾ ਸੀ ਬੰਦ ਕਰੀ ਜਾ, ਜਿਹੜਾ ਗੁਰੂ ਸਾਹਿਬ ਦੇ ਦਰ ਤੇ ਜਿਹੜਾ ਜਾਇਆ, ਜਿਹੜਾ ਆਸ਼ੀਰਵਾਦ ਲੈਣ ਲਈ ਪਹੁੰਚਿਆ, ਇਹਦਾ ਮਤਲਬ ਸੀ ਅੱਜ ਚੈਨਲ ਦੀ ਸ਼ੁਰੂਆਤ ਹੋਈ ਹੈ। ਇੱਕ ਬਹੁਤ ਪਿਆਰਾ ਗੀਤ ਜਿੱਥੋਂ ਸ਼ੁਰੂਆਤ ਕੀਤੀ ਹੈ, ਜੇ ਤੂੰ ਬਖਸ਼ੇ ਵਡਿਆਈਆਂ ਮਿਲਦੀਆਂ ਤਾਂ ਸਾਈਆਂ, ਜੇ ਤੂੰ ਬਖਸ਼ੇ ਵਡਿਆਈਆਂ ਮਿਲਦੀਆਂ ਤਾਂ ਸਾਈਆਂ, ਤੇਰੀ ਮਿਹਰ ਬਿਨਾ ਢੋ ਮਿਲਦੀ ਨਾ ਕਿਸੇ ਥਾਂ ਸਾਈਆਂ, ਜੇ ਤੂੰ ਬਖਸ਼ੇ ਵਡਿਆਈਆਂ ਮਿਲਦੀਆਂ ਤਾਂ ਸਾਈਆਂ, ਜੇ ਵਾਹਿਗੁਰੂ ਚਾਹੇ ਫਿਰ ਵਡਿਆਈਆਂ ਮਿਲਦੀਆਂ, ਜੇ ਵਾਹਿਗੁਰੂ ਨਾ ਚਾਹੇ ਫਿਰ ਤੁਹਾਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਸੋ ਵਾਹਿਗੁਰੂ ਦਾ ਆਸ਼ੀਰਵਾਦ ਲੈਣਾ ਇਸ ਲਈ ਸਭ ਤੋਂ ਜ਼ਰੂਰੀ ਹੈ। ਵਾਹਿਗੁਰੂ ਦਾ ਆਸ਼ੀਰਵਾਦ ਤੁਸੀਂ ਲਿੱਤਾ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬ ਦੇ ਲੋਕਾਂ ਲਈ ਸੁਨੇਹਾ ਕੋਈ ਨਹੀਂ, ਪੰਜਾਬ ਦੇ ਲੋਕਾਂ ਲਈ ਜਾਂ ਦੁਨੀਆਂ 'ਚ ਜਿੱਥੇ ਪੰਜਾਬੀ ਭੈਣ ਭਰਾ ਵਸਦੇ ਨੇ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦੇ ਕੇ, ਇੰਨਾ ਸਤਿਕਾਰ ਦੇ ਕੇ ਵਾਪਸ ਆਪਣੀ ਲਾਈਨ ਦੇ ਵਿੱਚ ਮੈਨੂੰ ਫਿਰ ਗਾਉਣ ਦਾ ਮੌਕਾ ਦਿੱਤਾ। ਬਸ ਆਪਣੇ ਪਿਆਰ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਓ। ਤੁਹਾਡਾ ਜਿਹੜਾ ਇਹ ਪਿਆਰ ਹੈ, ਇਹਦਾ ਕਰਜ਼ ਮੈਂ ਕਦੇ ਨਹੀਂ ਉਤਾਰ ਸਕਦਾ, ਕਿਉਂਕਿ ਸਾਡੀ ਲਾਈਨ ਦੇ ਵਿੱਚ ਬਹੁਤ ਔਖੀ ਵਾਪਸੀ ਹੁੰਦੀ ਹੈ ਕਿਸੇ ਦੀ, ਜੇ ਕੋਈ ਇੱਕ ਵਾਰ ਲਾਈਨ 'ਚੋਂ ਬਾਹਰ ਚਲਾ ਜਾਂਦਾ। ਪਰ ਤੁਸੀਂ ਮੈਨੂੰ ਇੰਨੇ ਵਧੀਆ ਤਰੀਕੇ ਨਾਲ ਵਾਪਸ ਇਸ ਲਾਈਨ ਦੇ ਵਿੱਚ ਲਿਆਂਦਾ, ਸੋ ਉਹਦੇ ਲਈ ਸਾਰਿਆਂ ਦਾ ਥੈਂਕ ਯੂ ਵੈਰੀ ਮਚ। ਜੋ ਵੀ ਪਿਆਰ ਕਰ ਰਹੇ, ਇਹਦੇ ਲਈ ਇਹੀ ਕਹੂੰਗਾ ਕਿ ਜਿਸਮਾਂ ਤੋਂ ਪਾਰ ਦੀ ਗੱਲ ਹੈ ਜਿਹੜੀ ਸਾਡੇ ਪਿਆਰ ਦੀ ਗੱਲ ਹੈ, ਕਰਤਾ ਦਿਲ ਤੇਰੇ ਨਾਵੇਂ ਸੱਜਣਾ ਐਤਬਾਰ ਦੀ ਗੱਲ ਹੈ, ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਹੈ, ਇਹ ਜਿਸਮਾਂ ਤੋਂ ਪਾਰ ਦੀ ਗੱਲ ਹੈ ਜਿਹੜੀ ਸਾਡੇ ਪਿਆਰ ਦੀ ਗੱਲ ਹੈ। ਇਨਸਾਨ ਦੇ ਅੰਦਰ ਇੱਕ ਬੱਚਾ ਰਹਿੰਦਾ, ਉਹ ਬੱਚੇ ਨੂੰ ਹਮੇਸ਼ਾ ਜਿਉਂਦਾ ਰੱਖਣਾ ਚਾਹੀਦਾ। ਇੱਕ ਆਰਟਿਸਟ ਦੇ ਅੰਦਰ ਇੱਕ ਆਰਟਿਸਟ ਵੀ ਹੁੰਦਾ ਤੇ ਬੱਚਾ ਵੀ ਹੁੰਦਾ। ਆਰਟਿਸਟ ਨੂੰ ਜਦੋਂ ਇੱਕ ਸਟੇਜ ਨਹੀਂ ਮਿਲਦੀ, ਲੋਕ ਨਹੀਂ ਮਿਲਦੇ ਚਾਹੁਣ ਵਾਲੇ, ਜਿਹੜੇ ਪਿਆਰ ਕਰਨ ਵਾਲੇ, ਲਾਈਵ ਅਸੀਂ ਜਦੋਂ ਕੰਸਰਟ ਕਰਦੇ ਹਾਂ ਉੱਥੇ ਜਿਹੜੇ ਚਾਹੁਣ ਵਾਲੇ ਨਹੀਂ ਮਿਲਦੇ, ਸਾਨੂੰ ਦਿਖਦੇ ਨਹੀਂ, ਅੰਦਰੋਂ ਆਰਟਿਸਟ ਮਰਨਾ ਸ਼ੁਰੂ ਹੋ ਜਾਂਦਾ। ਸੋ ਮੈਨੂੰ ਪਤਾ ਜਿਹੜਾ ਉਹ ਸਮਾਂ ਸੀ, ਉਹ 'ਚ ਪਲ ਪਲ ਮਰਨ ਦਾ ਜਿਹੜਾ ਅਹਿਸਾਸ ਹੈ ਬਹੁਤ ਬੁਰਾ ਸੀ, ਪਰ ਮੈਨੂੰ ਇਹ ਲੱਗਦਾ ਸੀ ਕਿ ਵਾਹਿਗੁਰੂ ਨੇ ਜਿਹੜਾ ਕੁਛ ਵੀ, ਕਿਉਂਕਿ ਇਨਸਾਨ ਕੋਈ ਪਲੈਨਿੰਗ ਕਰਦਾ ਉਹ 'ਚ ਕਿਤੇ ਕਮੀ ਹੋ ਸਕਦੀ ਹੈ, ਪਰ ਜਦੋਂ ਵਾਹਿਗੁਰੂ ਕੋਈ ਪਲੈਨਿੰਗ ਕਰਦਾ ਉਹ 'ਚ ਕਿਤੇ ਕਮੀ ਨਹੀਂ ਹੋ ਸਕਦੀ। ਉਹ ਵਾਹਿਗੁਰੂ ਦੀ ਪਲੈਨਿੰਗ ਸੀ, ਕਿਉਂਕਿ ਮੈਨੂੰ ਇਹ ਲੱਗਦਾ ਕਈ ਵਾਰ ਜੇ ਮੈਂ ਰੈਗੂਲਰ ਚੱਲਦਾ ਰਹਿੰਦਾ, ਜਿਹੜੇ ਮੇਰੇ ਨਾਲ ਦੇ ਜਿੰਨੇ ਵੀ ਆਰਟਿਸਟ ਸੀਗੇ, ਉਹ ਸਾਰਿਆਂ ਨੂੰ ਕਿਤੇ ਨਾ ਕਿਤੇ ਲੋਕ ਇਹ ਕਹਿਣਾ ਸ਼ੁਰੂ ਹੋ ਗਏ, ਇਹ ਤਾਂ ਹੁਣ ਪੁਰਾਣੇ ਆਰਟਿਸਟ ਹੋ ਗਏ, ਹੁਣ ਨਵਿਆਂ ਦਾ ਜ਼ਮਾਨਾ ਆ ਗਿਆ। ਮੈਨੂੰ ਬਾਬਾ ਜੀ ਨੇ ਉਹ ਵਿਚਾਲੇ ਸਮੇਂ ਦੀ ਬ੍ਰੇਕ ਲਵਾ ਕੇ ਅੱਜ ਨਵਿਆਂ ਦੇ ਵਿੱਚ ਲਿਆ ਕੇ ਫਿਰ ਖੜਾ ਕਰਤਾ, ਤੇ ਨਵਿਆਂ ਦੇ ਵਿੱਚ ਉਹ ਮੇਰੇ ਜਿਹੜੇ ਗਾਣੇ ਨੇ ਉਹ ਵੀ ਕੂਲੇ ਜਾਣ ਲੱਗ ਗਏ। ਸੋ ਮੈਨੂੰ ਲੱਗਦਾ ਉਹ ਜਿਹੜਾ ਠਹਿਰਾਓ ਸੀ, ਬ੍ਰੇਕ ਸੀ, ਉਹ ਜ਼ਰੂਰੀ ਸੀ ਸਾਡੇ ਨਾਲ, ਜ਼ਿਆਦਾ ਵਾਹਿਗੁਰੂ ਨੇ ਗੱਲ ਜ਼ਿਆਦਾ ਅੱਛੀ ਤਰ੍ਹਾਂ। ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇੰਦਰਜੀਤ ਸਿੰਘ ਨਿੱਕੂ ਜੋ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ ਤੇ ਆਪਣੇ ਕਈ ਨਵੇਂ ਪ੍ਰੋਜੈਕਟਸ ਵੀ ਲੈ ਕੇ ਆ ਰਹੇ ਨੇ, ਉਸ ਵੇਲੇ ਵੀ ਉਹਨਾਂ ਨੇ ਉਸ ਵਾਜਪੇਈ ਉਹਨਾਂ ਨੇ ਜਿਹੜਾ ਮੀਡੀਆ ਅੱਗੇ ਗੱਲ ਰੱਖੀ ਹੈ, ਤੇ ਨਾਲ ਦੀ ਨਾਲ ਜੇ ਗੱਲ ਕਰ ਲਈਏ ਕਿ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਨੇ ਤੇ ਆਪਣੀ ਜ਼ਿੰਦਗੀ ਦੇ ਕਈ ਜੋ ਉਹਨਾਂ ਦੇ ਤਜਰਬੇ ਸੀ ਉਹ ਵੀ ਉਹਨਾਂ ਨੇ ਮੀਡੀਆ ਨਾਲ ਜੋ ਸਾਂਝੇ ਕੀਤੇ ਨੇ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਅਕਸ਼ਾ ਸੁਣੋ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।